ਓਹੋ ਦੁਪਹਿਰਾ ਤਿੱਖੜ ਹੋਇਆ ਪਿਆ ਹੁਣੇ ਹੀ ਪਾ ਦੇ ਪੱਠੇ ਵਿਆਹ ਹੋਇਆ ਓਹੋ ਆਏ ਹਾਏ ਮੇਰਾ ਸੜ ਛੜਿਆ ਵਾ ਸਕੂਟਰ ਆਏ ਨੀ ਵੀ ਭਾਨੇ ਨੂੰ ਗਿਫਟ ਕਰ ਦਈਏ ਪਰ ਜੱਟ ਗੁੜ ਦੇ ਦਿੰਦਾ ਕਹਿੰਦੇ ਗੰਨੇ ਦੀ ਭੇਲੀ ਦੇ ਦਿੰਦਾ ਵਿਆਹ ਹੋਇਆ ਇਹ ਲੈ ਖਾ ਲਿਆ ਨੀ ਮੇਰੇ ਛਲੇ ਦੀਏ ਕਿਹੜਾ ਹੋਇਆ अपना सरपंच जी का रौला जा पिया लोग कहते भी तैनू बुलाना मैं यार मैथों नहीं बन रहा सरपंच जी दलां चली जाए सरपंच फेर लड़ने पढ़ा सरपंच जी मेरा छोटा काम खड़ा खुशखबरी देनी ते सानू बधाईया बधाईया सभा बधाईया अच्छा आपकी भैन मेरे ने तोरन दे मन बना लिया तुसी ओहो यार छोड़े छाले दा ब्याह पक्का करता अच्छा चकती फिर फेर चो रूड़ी किदे माड़े लेख है जेड़ा तेरे ने जुड़न लगे है ओहो ये बेइज्जती करनी शुरू कर दिया करो यार कोई नी कदों कदों है बरात तैयारी फिर 30 तारीख दिन वीरवार नु पक्का आना तुसी ने जीजा जी मेरे छले ओ ता कल नु है फिर सानू ता अज आना पऊ आहो यार कोई नी ऐसा दूजा भी आ रहा हो मैं ता यार ओदा न्याय लेना पसंद नहीं करता मलंग जा रहा है या जीजा जी वे तुसी ता छड़े दोए जीजा मेरे ता तुसी ए प्यारे जीजा हुन थोड़े बिना ब्याह थोड़ी पूर चढ़ू फिक्र ना करो जीजा जी सेवा पानी छोड़ी है फुल हो वो तो मेरे साले लिंडू है इन्हू कौन पूछता चल बस चुप कर जा हूं अने पूरी कट मैं तेरी भैन कुछ कमरी दिदा श्रीकाल ਸਾਲਾ ਮੇਰਾ ਵਿਆਹ ਤੇ ਅੱਜ ਜਾਣਾ ਪਊ ਜਟ ਬੈਣ ਤਾਂ ਪੈਸੇ ਬੱਗੇ ਮੇਰੇ ਛਲੇ ਨੇ ਦੇਣੇ ਨਹੀਂ ਪਰਸੋਂ ਤਾਂ ਲੈ ਕੇ ਗਏ ਅੱਜ ਗਾੜ ਲਾ ਮੇਰਾ ਛਲਾ ਉਹਦੀ ਦੇ ਦੂ ਚੱਲ ਟੀ ਚਕਟਾਰ ਟੇਰੇ ਨੀ ਟੋ ਚਕ ਚੁੰਡੀ ਦਾ ਕਿਨੂੰ ਹੋ ਗਈ ਉਹ ਬਾਬਾ ਸੀਰ हेलो ओए बोल पाओ किनू होगी बाबा सीर यार बोल पा यार ये चाची कार जीजा जी केड़ा जीजा मैं जीजा साडा बोलना छोटा ओए साडे नी कुड़ी काड़ी हैगी किदा होगा तू जीजा साडा छोटा पै दित्ती दी जी ने सन्नू ये भूल भी गए हुन अच्छा अच्छा बिल्ला या हो यो ही बोलदा ओए मैं की करना दी मैं ता बेला रहना आ जेड़े सरदार नाल रलया होया ना मैं खुशखबरी देनी ते सानू बधाईयां यार छोटे साले दा ब्याह धरता साले दा ओए जे इक इक दा छोटा साला जीजा जी अच्छा तेरा आहो तेरा किड़े कंदर रे करता हो ब्याह ओए ओहो ये बेइज्जती करनी शुरू कर दे करो हुन कदों है तेरा कोई छोड़ समंडऊआ जीजा जी तारीख 30 तारीख दिन वीरवार ये भूल ना जाए जीजा जी मैं तेरे बार बार कहना ओए ओए केड़ी तारीख कह दे 30 तारीख दिन वीरवार जीजा जी ओए 30 तारीख दा दा यार एड्डा बड़ा रौला नमेड़ना मैं ए ये इक इक दा छोटा छाला जीजा जी मसा तो छोटे छाले दा ब्याह आया चल फिर अपनी केड़ा कोई मोड़ दा मैं तरीक बता देना नु दे रोले दी सरपंच नु कह दूं बिक भराई ना और कुछ यार तन्नू पता ही है ना हुन कोरोना करके कट ते अपन कट्टी करे है ऐ फिर सरपंच कहंदा भी जादे कट ना करे औखा हो जू ये अपन मेन मेन बंदे बुलाए ने अच्छा अच्छा मैनू पहले ही पता नहीं मेन मेन बंदे अच्छा फिर मेरा सारा लंडू दा बुलाई नहीं कौन ओ लंडू ओ मगरमच्छ मेरा साडू ला जीजा जी हुण ਤੁਸੀਂ ਦੋ ਤਾਂ ਪਰੌਣੇ ਹੋ ਸਾਡੇ ਮੇਨ ਹੁਣ ਛੋਡੇ ਬਿਨਾ ਕੀ ਬੰਦਾ ਸਾਡਾ ਮੇਰੇ ਸਾਲਿਆ ਕੁੱਤਿਆ ਕਮੀਨਿਆ ਬਲਿਆ ਉਹ ਤੂੰ ਨਾਲੇ ਤਾਂ ਕਹਿੰਦਾ ਮੇਨ ਮੇਨ ਬੰਦੇ ਬੁਲਾਏ ਨੇ ਫਿਰ ਮੇਨ ਤਾਂ ਮੈਂ ਹੀ ਆਣਾ ਤੁਹਾਡਾ ਚਲੋ ਠੁੱਕ ਤਾਂ ਛੋਡੀ ਹੈ ਤੁਸੀਂ ਤਾਂ ਮੈਨੂੰ ਪਤਾ ਮੇਨ ਬੰਦੇ ਤਾਂ ਤੁਸੀਂ ਹੋ
ਉਹ ਤਾਂ ਮੇਰੇ ਸਾਲ ਲੰਡੂ ਹੈ ਪਰ ਜ਼ਰੂਰੀ ਤਾਂ ਵੀ ਹੈ ਬੁਲਾਉਣਾ ਕੀ ਕਰੀਏ ਚੱਲ ਦੇਖਦਾ ਫਿਰ ਮੈਂ ਕਰਦਾ ਸਲਾਹ ਯਾਰ ਸਰਪੰਚ ਨਾਲ ਚੱਲ ਠੀਕ ਹੈ ਚੀਚਾ ਜੀ ਮੈਂ ਵੀ ਥੋੜ੍ਹਾ ਜਿਹਾ ਕੰਮ ਕਰ ਲਾ ਫਿਰ ਵਿਆਹ ਦੀਆਂ ਤਿਆਰੀਆਂ ਤਿਊਰੀਆਂ ਕਰਨੀਆਂ ਨੇ ਪਤਾ ਹੀ ਹੈ ਸਾਨੂੰ ਆਹੋ ਠੀਕ ਹੈ ਓਕੇ ਬਾਏ ਬਾਏ ਦਾ ਭੈਣ ਦਾ ਮਾਮਾ ਜਣੂ ਮੇਰਾ ਸਾਲਾ ਚੰਡੀਗੜ੍ਹ ਪੜਿਆ ਹੋਇਆ ਤਰਨਾੜ ਸਿਆ ਕੋਈ 30 ਤਰੀਕ ਤੱਕ ਕੱਲ ਨੂੰ ਆ ਯਾਰ ਹੁਣ ਬਈ ਆਪਾਂ ਕਿਤੇ ਜਾਈਏ ਆਹ ਬਾਬੇ ਵਾਲਾ ਜਹਾਜ਼ ਲੈ ਕੇ ਜਾਂਦੇ ਹਾਂ ਮੇਰਾ ਸਲਾ ਉਹ ਮਗਰਮੱਛ ਜ਼ਿਆਦਾ ਬੱਸ ਤੇ ਆਊਗਾ ਜਾਂ ਕਿਸੇ ਟੁੱਟੇ ਪਲਟੀਨੇ ਤੇ ਆਊਗਾ ਆਪਣੀ ਟੌਰ ਬਣੂਗੀ ਫਿਰ ਵੀ ਪੰਜ ਪੜੇ ਹੋਏ ਹਾਂ ਪਤਾ ਮੇਰਾ ਸਲਾ ਹੈ ਅਨਪੜ ਹੁਣ ਤਾਂ ਥੱਲੇ ਲਾ ਕੇ ਆਊਂਗਾ ਕੁਛ ਹੋ ਜੇ ਚਾਹੇ ਉੱਲੀ ਚ ਕੱਖ ਨਾ ਰਹੇ ਬੰਦ ਕਰਤਾ ਮੈਨੂੰ ਓਏ ਹੁਣ ਤੂੰ ਹਾਰ ਗਿਆ ਹੁਣ ਤੂੰ ਮਾਰਦਾ ਗੱਲਾਂ ਨਾਲ ਮੇਰਾ ਛੇੜਾ ਆਹੋ ਓ ਬੰਦ ਕਰਤਾ ਮੈਂ ਆਪਦਾ ਆਸ਼ਾ ਪੁੱਤ ਬੰਦ ਨਹੀਂ ਤਾਂ ਉੱਚਾ ਜੀ ਚੜਾ ਦਿੰਦਾ ਚੱਲ ਆ ਜਾ ਆਹੋ ਹਾਰ ਗਿਆ ਤੁਸੀਂ ਦੋਸਤ ਪਹੁੰਚ ਚੁੱਕੇ ਛੋਰੇ ਦਾ ਘਰ ਖੜ ਬਿਮਾਰੀ ਫੈਲੀ ਪਈ ਆ ਮੇਰੇ ਛਾਲੇ ਰਗੜ ਦੇਗਾ ਇੱਕ ਵਿਆਹ ਕਸੂਤੇ ਥਾਂ ਤੇ ਰੱਖ ਲਿਆ ਗੱਲ ਛੋੜੋ ਜੀਜੇ ਦਾ ਕੋਈ ਮਤਲਬ ਬੰਦਾ ਤੈਨੂੰ ਪਤਾ ਨੀ ਵੀ ਬਿਮਾਰੀਆਂ ਚੱਲ ਰਹੀਆਂ ਨੇ ਕਿੰਨੀਆਂ ਲਾਗ ਵਾਲੀਆਂ ਸਾਲਾ ਅਮਲੀ ਕਿਸੇ ਥਾਂ ਦਾ ਬਣੀਆਂ ਗੱਲ ਸੁਣਨੀ ਮੇਰੀ ਭੇਡ ਦੇ ਮਗਰ ਲੱਗ ਕੇ ਆਪ ਵੀ ਇਹੋ ਲਾਗੀ ਕਰਨ ਨਾ ਤਾਂ ਤੂੰ ਇੱਥੇ ਪਟਿਆਲੇ ਵਾਲਾ ਰਾਜਾ ਲੱਗਿਆ ਤੈਨੂੰ ਪਤਾ ਮੇਰੀ ਪਹੁੰਚ ਕਿੰਨੀ ਆ ਮੇਰਾ ਛੜਾ
ਜਰਦਾ ਦੀ ਬੁੜੀ ਕੋਈ ਤੈਨੂੰ ਧਾਰ ਨਹੀਂ ਦਿੰਦਾ ਪਹੁੰਚ ਆਦੀ ਵੱਡੇ ਚਿਰ ਦੀ ਯਾਰ ਦੀ ਤੂੰ ਲੈਣਾ ਵੱਡਾ ਤੂੰ ਲਿਪ ਜੀ ਚੁੱਪ ਕਰ ਜਾ ਇਹ ਕਿਉਂ ਗਿਆ ਪਾਇਆ ਨਹੀਂ ਪੂਆ ਨਹੀਂ ਆਈ ਪ੍ਰੋਣੇ ਖੁੱਲ ਗਏ ਮੇਰਾ ਜੀਣ ਜੋ ਕੇ ਆ ਗਏ ਇੱਥੇ ਇੱਥੇ ਖੜ ਜਾ ਮੈਂ ਤੇਲ ਲੈ ਕੇ ਆਉਣੀ ਆ ਆ ਕੌਣ ਦੀ ਨਹੀਂ ਮੇਰਾ ਸਾਲਾ ਭੁੱਖਾ ਵੇ ਕੋਈ ਨਾ ਹਾਂ ਕਿਆ ਕਰਨੇ ਹੁੰਦੇ ਆ ਮੈਂ ਦੇਖੀ ਦੰਦੀ ਨਾ ਵੱਢੀ ਉਹਨੂੰ ਕਿਹਾ ਦਿਆ ਜਾਨਵਰ ਨੂੰ ਨਾ ਬੁਲਾਓ ਇੱਜ਼ਤ ਪੱਟੂਗਾ ਚੋਂਦੇ ਹੁੰਦੇ ਨੇ ਸਾਲੇ ਝੂੰਡਲ ਜੇ ਮਾਰੂ ਵੱਲ ਫੇੜਾ ਅਸੀਂ ਪੜ੍ਹੇ ਲਿਖਿਆ ਐ ਥੋੜੀ ਮਾੜੇ ਖਰਖਰੇ ਮੇਰੇ ਸਾਲੇ ਮਚਾ ਦਾਂਗੇ ਅਸੀਂ ਸਾਰੇ ਪਿੰਡ ਨੂੰ ਇਕੱਲੇ ਨੂੰ ਮਚਾਉਣਾ ਕੀ ਔਖਾ ਹੈ ਜਲੂਸ ਕੱਟੀ ਜਾਂਦੇ ਇੱਥੇ ਵਿਆਹ ਫੁੱਫੜਾ ਵੇ ਫੁੱਫੜਾ ਵੂ ਓ ਫੁੱਫੜਾ ਹੋ ਗਿਆ ਓ ਹੋਣਾ ਕੀ ਆ ਆਹ ਇੱਡਾ ਟੈਂਟ ਲਾਈ ਬੈਠਾ ਉਹ ਛਾਂ ਵਾਸਤੇ ਲਾਇਆ ਛਾਂ ਵਾਸਤੇ ਛਾਂ ਵਾਸਤੇ ਲਾਇਆ ਬੇਅਕਲ ਬੰਦੇ ਹੋ ਇੰਨੇ ਸੋਹਣੇ ਦਰਖਤ ਕੜੇ ਸੀ ਜੇ ਦਰਖਤ ਨਾ ਬਣਾਉਂਦੇ ਅੱਜ ਉਹਨਾਂ ਦੇ ਥੱਲੇ ਬਹਿੰਦੇ ਛਾਵੇਂ ਹੈ ਆ ਹੁਣ ਕਰੋਨਾ ਫੈਲਿਆ ਵਾ ਆਕਸੀਜਨਾਂ ਖਤਮ ਹੋ ਰਹੀਆਂ ਜੇ ਕਿਤੇ ਦਰਖਤ ਲੱਗੇ ਹੁੰਦੇ ਨਾ ਸਾਨੂੰ ਆਕਸੀਜਨਾਂ ਦੀ ਲੋੜ ਨਹੀਂ ਸੀ ਟੈਂਟਾਂ ਦੀ ਲੋੜ ਨਹੀਂ ਸੀ ਦਰਖਤ ਵਰਗੀ ਤਾਂ ਛਾਈ ਨਹੀਂ ਹੁੰਦੀ ਮੇਰਾ ਛਾਲਾ ਫੁੱਫੜ ਵੇਖ ਲਿਆ ਗਿਆ ਜੀ ਕਰੂੰਗਾ ਮੈਂ ਤੇ ਜ਼ਰੂਰੀ ਆਇਆ ਮੈਂ ਛਾਲਾ ਫੁੱਦੂ ਥੋੜੀ ਪਰਤੀ ਚੁੱਪ ਕਰਕੇ ਬਹਿ ਜਾ ਖਾਉਂਛੜੇ ਖਾਏਗੀ ਮੇਰੇ ਛਲੇ ਦੀ ਇਹ ਮੇਰੇ ਵਾਸਤੇ ਚੀਕੂ ਲਈ ਖਾਂਦੀ ਹੁੰਦੀ ਹੈ ਚੀਕੂ ਲਿਆ ਦੇ ਚੀਕੂ ਮਾਰੂ ਮੇਰੇ ਸਾਲੇ ਚਿੱਤੜਾਂ ਦੇ ਨਹੀਂ ਗੰਦਾਲੀ ਨਹੀਂ ਮੇਰੀ ਗੱਲ ਸੁਣ ਮੇਰੇ ਬਿਨੇ ਕੰਮ ਸ਼ਾਮ ਨੇ ਤੁਸੀਂ ਯਾਰ ਪਿੰਡ ਵਾਲੇ ਵੀ ਮੇਰੀ ਗੱਲ ਸੁਣ ਹੈ ਦੋ ਦਿਨ ਘੰਟੇ ਬਾਹਰ ਹੋ ਗਿਆ ਅਗਲਾ ਕਹਿੰਦਾ ਸਾਡੇ ਕੰਮ ਰੁਕ ਗਏ ਲੈ ਮੈਂ ਨੀ ਕਹਿੰਦਾ ਬੰਦ ਕਰ ਦੇਣਾ ਹੈਲੋ ਅੱਛਾ ਅੱਛਾ ਸਰਪੰਚ ਵਾਲਾ ਰੌਲਾ ਸਰਪੰਚ ਬੋਲਦਾ ਉਹ ਕੋਈ ਗੱਲ ਨਹੀਂ ਤੇਰਾ ਕੇ ਨਿਬੜਾਉਂਗਾ ਮੈਂਬਰਾਂ ਦੀ ਐਸੀ ਤੈਸੀ ਮੇਰੇ ਹੁੰਦੇ ਤੇਰੇ ਹੱਥ ਲਾ ਜਾਣ ਚੱਕ ਨਹੀਂ ਵੱਟੇ ਆਹ ਰਫਲ ਕੱਢ ਲਈ ਮੇਰੀ ਕਮਰੇ 'ਚ ਪਈ ਹੈ ਆਪਾਂ ਹੱਥ ਨਾ ਲਾਇਆ ਕਰ ਐਮ ਐਲ ਏ ਯਾਰ ਤੂੰ ਪੈਰੀ ਹੱਥ ਲਾ ਕੇ ਫਿਰ ਵੀ ਤੂੰ ਐਮ ਐਲ ਏ ਦੱਕਾ ਮੈਂ ਜੱਚ ਐਚ ਐਚ ਪੀ ਨੂੰ ਕਹਿ ਦਿਆਂਗੇ ਕੋਈ ਗੱਲ ਨੀ ਤੂੰ ਜਾਇਆ ਕੋਈ ਗੱਲ ਨੀ ਤੂੰ ਜਾਇਆ 147 ਪਈ ਆ ਉੱਥੇ ਲੈ ਜੀ ਮੇਰੇ ਵਾਲੇ 'ਚ ਚੱਕ ਕੇ ਆਹੋ ਜੀ ਬਾਰਾ ਬੂਰਾ ਬੋਰ ਨਹੀਂ ਰੱਖਦੇ ਗੇ ਕੰਮ ਨਹੀਂ ਹੁੰਦੇ ਵੀ ਮੇਰੇ ਸਾਲੇ ਐਮ ਐਲ ਏ ਹੈਲੋ ਮੁੱਖ ਮੰਤਰੀ ਸਾਹਿਬ ਹਾਂ ਮੈਂ ਧਰਨਾਟ ਬੋਲਦਾ ਹਮੀਰਗੜ੍ਹ ਤੋਂ ਅੱਛਾ ਉਹ ਆਪਣੀਆਂ ਦੋ ਗੋਲੀਆਂ 'ਚ ਇੱਟਾਂ ਭੇਜੋ ਲੱਖ ਕੇ ਤਾਂ ਇੱਟ ਤਾਂ ਭੇਜ ਦੇ ਉਹ ਠੀਕ ਕੋਈ ਗੱਲ ਨਹੀਂ ਸੇਵਾ ਦਾ ਮੌਕਾ ਫੇਰ ਦੇਊਂਗਾ ਕਦੇ ਬ
ਪਸਾ ਕੰਮ ਕਰ ਦੋ ਆ ਜਿਹੜੇ ਮੈਮੂਲੇ ਹੁੰਦੇ ਨੇ ਨਾ ਉਹਨਾਂ ਨੂੰ ਤਾੜ ਦੋ ਲੈ ਸਰਪੰਚ ਦਾ ਫੇਰ ਫੋਨ ਆ ਗਿਆ ਤੇਰੀ ਜਾਂ ਪਿੰਡੋਂ ਨਿਕਲ ਜਾ ਮੇਰੇ ਛਲੇ ਜਿਆ ਕੇ ਟਿਕਣ ਦੇ ਦੇ ਯਾਰ ਜਿਉਣ ਹੀ ਨਹੀਂ ਦਿੰਦੇ ਇਹ ਹੋ ਸਾਮੀ ਮੇਰੇ ਬਿਨਾ ਹੁੰਦੇ ਨਹੀਂ ਹਾਂਜੀ ਹਲੇ ਸਰਪੰਚ ਸਾਹਿਬ ਅੱਛਾ ਉਹ ਮੈਂ ਤਾਂ ਛੌਰੀ ਵਿਆਹ ਆ ਦੋ ਤਿੰਨ ਦਿਨ ਲੱਗਣਗੇ ਤੈਨੂੰ ਪਤਾ ਛੌਰਿਆਂ ਦੇ ਵੀ ਆਉਣਾ ਪੈਂਦਾ ਗਟਰ ਬੰਦ ਹੋ ਗਿਆ ਦੋਹਾ ਕੂੜਾ ਵੀ ਸਿੱਟਣ ਵਾਲਾ ਪਿਆ ਐ ਕਰ ਹਮੀਰਗੜ੍ਹ ਤੋਂ ਆ ਮੁੰਡਾ ਤੇਰੇ ਨਾਲ ਹਟ ਮੇਰਾ ਰਿਸ਼ਤੇਦਾਰ ਵੀ ਛਾਡੂ ਲੱਗਦਾ ਮੈਂ ਨਾ ਯਾਰ ਗਟਰ ਤਾਂ ਦੋ ਮਿੰਟ 'ਚ ਖੋਲ ਦੂ ਮੇਰਾ ਸਾਲਾ ਪੈਪ 'ਚ ਦੀ ਆਪ ਲੰਘਦਾ ਉਹ ਮਸਕ ਮਸਕ ਨਹੀਂ ਚੜ੍ਹਦਾ ਉਹਨੂੰ ਮੈਂ ਭੇਜਦਾ ਜਾਏਂਗੇ ਮੈਂ ਭੈਣ ਗੜੀਆ ਕਿਸੇ ਦੀ ਮੇਰੇ ਸਾਲਕਣਿਆ ਉਹ ਮੇਰੀਆਂ ਤੇ ਗੱਡੀਆਂ ਉਹ ਚੱਲਦੀਆਂ ਨੇ ਰੋਇਲ ਕੂੜਾ ਸਿੱਟਦੀਆਂ ਨੇ ਕੂੜਾ ਹੋ ਹਾਂ ਵੱਡਾ ਆਇਆ ਇਹ ਸੋਡੇ ਘਰੇ ਨੀ ਕਰੀ ਮੈਂ ਕਰਵਾਈ ਇਹਨੂੰ ਵੀ ਦੇਖਣ ਨੂੰ ਟਿੱਡੀ ਜੀ ਲੱਗਦੀ ਆ ਇਹ ਉਹ ਛਿਰਲੀ ਆ ਜਿਹੜੀ ਦਸਾਂ ਰੁਪਈਆਂ ਚ ਲਿਆ ਪਟਾਕਾ ਵੱਧ ਪਾਉਂਦੀ ਹੈ ਚੌਵੀ ਘੰਟੇ ਦੇ ਕੋਲ ਆਉਂਦਾ ਰਹਿੰਦੇ ਹੋ ਤੁਸੀਂ ਗੱਲਾਂ ਮਾਰ ਦੋ ਨੌਕਰ ਇਹ ਲੱਗੇ ਸਾਲਿਆਂ ਨੇ ਸਾਈਕਲ ਵੀ ਨੀ ਦਿੱਤਾ ਸੀ ਉਦੋਂ ਤਾਂ ਫਿਰ ਹੋਰ ਕੀ ਕਰਾਂ ਚੀਕੂ ਲੈਣ ਗਿਆ ਸੀ ਮੁੜਕੇ ਨੀ ਲੈ ਕੇ ਆਇਆ ਤੂੰ ਮੈਂ ਪਾਈਆਂ ਮੇਰੇ ਛਲੇ ਦੀ ਰੀਠੀ ਜੀ ਅੱਧਾ ਕਿਲੋ ਸੋਨਾ ਅੱਧਾ ਕਿਲੋ ਮੇਰੇ ਛਲੇ ਦੀ ਬਾਹਰ ਨਿਕਲ ਜੂ ਉਹ ਰੀਠੀ ਹੈ ਇਹ ਉਹ ਚੱਪੜ ਜਿਹਾ ਅੱਧਾ ਕਿਲੋ ਸੋਨਾ ਇਹਦੇ ਵਿੱਚ ਅੱਧਾ ਕਿਲੋ ਓਏ ਜਾਣਦਾ ਓਏ ਮਲੰਗਾ ਓਏ ਮਲੰਗਾ ਮੇਰੇ ਛਾਲਿਆ ਪਿੱਤਲ ਦੇ ਝਾਲ ਫਰਾਈ ਫਿਰਦਾ ਛਾਲਾ ਨਾ ਹੋਵੇ ਆ ਮੇਰਾ ਝੋਲਾ ਖੇਡ ਖੋਲ ਲੋਕਾਂ ਨੂੰ ਪਤਾ ਨੀ ਉਹ ਡੋਗਰਾ ਜਿਹੜਾ ਅਸੀਂ ਪੀਨੇ ਨਾ ਮੇਰੇ ਛਲਿਆ ਜੇ ਤੈਨੂੰ ਦੱਸਦਾ ਤੈਨੂੰ ਉਹ ਪੀਣ ਲਈ ਛੱਤ ਜਨਮ ਲੱਗ ਜਾਂਦਾ ਰਿਆਮ ਨਾ ਸਿਉਂ ਜਾ ਮੇਰਾ ਨਾ ਲਿਫੜਾ ਹਮੀਰਗੜ੍ਹ ਹੀ ਸੁੱਟੇਗਾ ਜਾ ਕੇ ਬਾਬਾ ਤੇਰੇ ਤੂੰ ਹੀ ਸਮਝਦਾ ਵੀ ਤੇਰੇ ਨਾਲੋਂ ਕੱਦ ਚ ਛੋਟਾ ਮਾਰ ਨੀ ਖਾਂਦਾ ਜੱਟ ਅਸੀਂ ਉਹ ਸੁੰਘਦੇ ਹਾਂ ਜਿਹੜਾ ਨਾਸਾ ਵੀ ਤੀ ਸੁੰਘਣਾ ਪੈਂਦਾ ਉਹ ਬੱਲੇ ਆ ਗਿਆ ਜੱਟ ਦਾ ਫੋਨ ਉਹ ਸਤਿ ਸ੍ਰੀ ਅਕਾਲ ਛੋਟੇ ਵੀਰ ਸਿੱਧੂ ਮੂਸੇ ਵਾਲਿਆ ਹਾਂ ਮੇਰੇ ਸਹੁਰੀ ਵਿਆਹ ਤੈਨੂੰ ਵੀਰੇ ਦੱਸਿਆ ਕਰੇ ਬਾਤ ਚੱਲ ਕੋਈ ਨੀ ਗਾ ਲੈਣ ਦਾ ਕਰੇ ਕਦੇ ਨੂੰ ਮਾੜਾ ਮੋਟਾ ਕੋਈ ਨੀ ਜੱਟਾ ਤੇ ਆਉਣਾ ਤੁਸੀਂ ਕੱਲ ਨੂੰ ਉੱਥੇ ਬਰਾਤ ਚ ਹੀ ਆ ਜਾਓ ਨਹੀਂ ਉਹ ਜਿਉਂਦਾ ਰਹਿ ਉਹ ਜਿਉਂਦਾ ਰਹਿ ਜੱਟਾ ਕੋਈ ਨੀ ਆ ਜਾਓ ਬਈ ਬਾਲਾ ਪਿਆਰ ਕਰਦਾ ਸਿੱਧੂ ਮੂਸੇ ਵਾਲਾ ਆ ਰਿਹਾ ਕੱਲ ਨੂੰ ਮੇਰੇ ਇੱਥੇ ਸਹੁਰੀ ਹਾਂ ਕੋਈ ਨੀ ਠੰਡਾ ਰਹੋ ਠੰਡਾ ਰਹੋ ਉਹ ਕਿਹੜਾ ਗਿਆ ਸੀ ਉਦੋਂ ਇਹਦੀ ਮੇਰੇ ਨਾਲ ਬਣਦੀ ਹੁੰਦੀ ਸੀ ਉਦੋਂ ਕੱਢ ਕੇ ਆਇਆ ਸੀਗਾ ਇਹ ਗਟਰ ਤੁਸੀਂ ਮੇਰੀ ਗੱਲ ਸੁਣੋ ਮੇਰੇ ਜਿਗਰ ਦੇ ਟੋਟੇ ਆ ਜਾਨ ਮੇਰੇ ਸਹੁਰੇ ਕਹਿੰਦੇ ਅਸੀਂ ਵੇਟਰ ਕਰ ਲੈਂਦੇ ਆ ਮੈਂ ਕਿਹਾ ਯਾਰ ਮੇਰੇ ਯਾਰ ਦੋਸਤ ਕਿਹੜੇ ਵੇਲੇ ਕੰਮ ਆਉਣਗੇ ਗੱਲ ਸੁਣੋ ਮੁੜ ਕੇ ਆਪਾਂ ਡੀਜੇ ਡੂਜੇ ਫਿੱਟ ਕਰਦੇ ਹਾਂ ਨਾਲੇ ਤਾਂ ਕੜਾਹੀਆਂ ਮਾਂਜੋ ਨਾਲੇ ਭਾਂਡੇ ਭੁੰਡੇ ਧੋ ਕੇ ਗਿਣਤੀ ਕਰਕੇ ਕੁਰਸੀਆਂ ਕਰਸੀਆਂ ਬਾਹਰ ਲਾ ਲਓ ਠੀਕ ਹੈ ਚੁੰਬੜ ਜੋਗਰਾ ਕੰਮ ਨੂੰ ਮੇਰਾ ਪੁੱਤ ਭੱਜ ਜੋਗਰਾ ਬਹਿ ਬਹਿ ਕੇ ਲੱਗ ਜੋਗਰਾ ਹਾਂ ਜਾਓ ਜਾਓ ਕਰਾ ਸਿੱਧੂ ਦਾ ਯਾਰ ਫੋਨ ਆ ਗਿਆ ਕਮਾਲ ਆ ਯਾਰ
जट दलेरी वाला होए प्रावने वाले गाले ने तो नजारा लिया था जट्टा तेरा नजारा लिया था वे जट्टा हेलो किन लगता है किन पाल दे हैं किन तू पाल दे यार गलत सुन छड़ गया कहन नु की पर के मैं कही जावे आगे तो भज्जी आंदी है जीजा आ गया आज तेरा करके नहीं आ रही छंगदी है आगे तो भज्जी आंदी हुंदी है हम मैं तो पढ़ा होया वो भी पढ़ी हुई है साडी तो हम उम्र है सी ता हम उम्र आ मैं तू बड़ा बड़ेरू बुढ़ा ना बड़े बड़ेरू नू मैं कामा गाटा मारू जा चबे के कनेडा गया सी कल दा जवाक है मैं भी हले ओ बुढ़ा तो बुढ़ा ही हुंदा यार मन्नो ते है ना मन्नो यार फिर जे बुढ़ा हुंदा ना बुढ़े दे तजरबे भी बहुत हुंदे है मेरे छले बुढ़े दे तजरबे भी बहुत हुंदे है या हो ओए किमी सदिया हुन कौन पुछदा तजरबे नू ओथे हुन ता दिमाग चलदे ने दिमाग हां तू ता जा चलाउना दिमाग नू How are you? I mean, ਤੁਸੀਂ ਕਿਵੇਂ ਹੋ? ਠੀਕ ਹੈ, ਤੂੰ ਦੱਸ ਸਾਲੀਏ ਕਿਵੇਂ ਹੈ? ਸੀਰੀਅਸਲੀ ਤੁਹਾਨੂੰ ਦੇਖ ਕੇ ਨਾ ਤਾਂ ਮੈਂ ਬਹੁਤ ਖੁਸ਼ ਹੋ ਗਈ ਆ। Oh my god, ਵੱਜੇ ਵੱਡੇ ਜੀਜੂ ਜੀ। Hello। ਨਵਿਆਂ ਦੇ ਛੰਗ ਲੱਗ ਕੇ ਨਹੀਂ ਤੂੰ ਭੁੱਲ ਗਈ ਯਾਰ ਪ੍ਰਿਆਣੀ ਹੈ। ਓ ਨਹੀਂ ਨਹੀਂ ਜੀ। ਬਈ ਤੂੰ ਵੀ ਜੀ ਆਉਦੀ ਆ। ਤੁਹਾਨੂੰ ਕਿਵੇਂ ਭੁੱਲ ਸਕਦੀ ਆ ਮੈਂ? ਹੋਈ ਨਹੀਂ ਸਕਦਾ। Oh shit। ਹਲੋ। ਇਹ ਸਭ ਕੀ ਸੀ? ਕਰੋਨਾ ਫੈਲਿਆ ਪਿਆ ਛਿਪਾਈ ਜ਼ਰੂਰੀ ਹੈ ਹੈ ਚੱਲ ਗੇੜੇ ਮਿਲ ਲੈ ਐਵੇਂ ਨਹੀਂ ਸਹੀ ਹੁੰਦੀ ਆ ਹਾਂ ਹੁੰਦੀ ਹੈ ਓਕੇ ਅਬ ਬੈਠੋ ਨਾ ਜੀਜੂ ਖੜੇ ਕਿਉਂ ਤੁਸੀਂ ਥੈਂਕ ਯੂ ਤੁਸੀਂ ਖੜੇ ਹੋ ਮੈਂ ਬਹਿ ਨਹੀਂ ਸਕਦਾ ਤੂੰ ਤਾਂ ਬਾਲੀ ਛਿਆਣੀ ਕੁੜੀ ਆ ਥੈਂਕ ਯੂ ਓਹੋ ਫੇਰ ਕੀ ਹੋ ਗਿਆ ਚਾਦਰਾ ਡਿੱਗ ਗਿਆ ਜੱਗ ਪਿਆ ਕੁੜਤਾ ਦਿਸਿਆ ਨਹੀਂ ਨੀਕਰ ਦਿਸੀ ਨਹੀਂ ਓਏ ਮੇਰੇ ਸਾਲੇ ਦਾ ਮਲੰਗ ਜਾ ਤੇਰੀ ਕਾਰ ਦਾ ਕੱਛਾ ਇੱਕ ਹੋਈ ਲਗਾਦਾ ਫਿਰੀ ਜਾਂਦਾ ਫਿਰ ਕੀ ਹੋ ਗਿਆ ਕੈਨੇਡਾ ਤੋਂ ਮੇਰੇ ਭਰਾ ਨੇ ਦਿੱਤਾ ਤੁਸੀਂ ਤਾਂ ਡਰਾਈ ਦਿੱਤਾ ਸੀ ਮੈਨੂੰ ਐਕਚੁਅਲੀ ਯੂ ਆਰ ਸੋ ਸਵੀਟ ਸਵੀਟ ਮੈਨੂੰ ਮਿੱਠਾ ਇਹਦਾ ਗ੍ਰੈਨੇਟ ਬੰਬਾ ਗ੍ਰੈਨੇਟ ਭਰਾ ਰਿਹਾ ਤੂੰ ਕਰਨਾ ਮਿੱਠਾ ਮੰਗ ਰਹੀ ਐ ਛੋ ਸਵੀਟ ਇਹ ਲੈ ਲੈ ਬੁੱਗੇ ਮੇਰਾ ਮਿੱਠਾ ਆ ਕੋਈ ਨਹੀਂ ਕਿੰਨਾ ਮਿੱਠਾ ਮੇਰਾ ਮਤਲਬ ਇਹ ਨਹੀਂ ਸੀ ਹਾਂ ਅਬ ਬੈਠੋ ਮੈਂ ਜਾਵਾਂ मैं तार तू रह पा इत्थे नाल चल मेरे फ्रेंड मुलाकात बहुत हो चुकी है अब वैसे भी मैं ना बहुत काम कर रही हूं एक्चुअली मैं चंडीगढ़ तो आई है ना उधर स्टडी कर दिया ना मैं अच्छा सो एनी हीट खा नहीं सकती अच्छा बाय हां ला प्रीत आप पढ़ाई दी गल्ला कर दे ना तन पर टोले दा गल छन मेरी ए चंडीगढ़ पढ़ाई कर दी है होवे ना तो होवे हुन मैं भी जाके चंडीगढ़ आई लेट्स करूंगा डी वेर के छाल के जी हैव यू एंड्रॉइड फोन बोला बोला हुन अड़गी अंग्रेजी या हो जछना तो बिना है बोला ते तोडी कोल ते फोन भी है नहीं मैं बाय चाला मेरा अंग्रेज हुन नहीं आई अंग्रेजी ਐਂਡਰਾਇਡ ਫੋਨ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ ਸੱਚੇ ਹੋਏ ਲੈ ਓ ਵੀਰੇ ਛੜਾ ਤੂੰ ਪੜਿਆ ਵੇ ਮੈਂ ਕੜਿਆ ਵੇ 8ਵੀਂ ਜਮਾਤ ਚ ਛੋਲਾ ਛਾਲ ਲਿਆ ਤੇ ਮੈਂ ਹਾਂ ਉਹਨੂੰ ਤੂੰ ਦੱਸ ਦਿੰਦਾ ਜਦੋਂ ਨੇ ਕਹੀ ਜੀਜਾ ਜੀ ਤੇਰੇ ਕੋਲੇ ਐਂਡਰਾਇਡ ਫੋਨ ਹੈਗਾ ਕਹ ਮੇਰੇ ਕੋਲ 2.5 ਕਿੱਲੇ ਆ ਸਿੱਧਾ ਛੇਪਦਾ ਵੀਰੇ ਛੜਾ ਓਏ ਮੇਰਿਆ ਸਾਲਕ ਨੇ ਮੈਨੂੰ ਪਤਾ ਦੀ ਮੈਂ ਜਾਣ ਕੇ ਦੱਸਿਆ ਮੈਂ ਉਹਨੂੰ ਐ ਦੇਖਦਾ ਵੀ ਉਹ ਪੜਾਈ ਕਿੰਨੀ ਕੁ ਕਰਦੀ ਐ ਮੈਨੂੰ ਪਤਾ ਦੀ ਵੀ ਜ਼ਮੀਨ ਪੁੱਛਦੀ ਐ ਉਹ ਹਾਂ ਤੇ ਫਿਰ ਦੱਸ ਦਿੰਦਾ ਹੁਣ ਮੈਂ ਤੋਂ ਸਵਾਲ ਪੁੱਛ ਕੇ ਜਵਾਬ ਦੇ ਜੇ ਵੀਰੇ ਚੱਲ ਲੈ ਇਹੋ ਨੰਬਰ ਲੋਕ ਨੂੰ ਫਿਰਦੇ ਆ ਪੇ ਯਾਹ ਫਿਰ ਤੂੰ ਅੰਗਰੇਜ਼ੀ ਦਾ ਜਵਾਬ ਦੇ ਜੇ ਤੂੰ ਅੰਗਰੇਜ਼ੀ ਪੜਿਆ ਕੋਈ ਆਈ ਮੀਨ ਆਪਣਾ ਜ਼ਿਲ੍ਹਾ ਪਲੱਸ ਕੋਕਾ ਕੋਲਾ ਵਿਦ ਯੂ ਆਰ ਕੈਨੇਡਾ ਦੱਸ ਕੀ ਮਤਲਬ ਹੈ ਦਾ ਵੀ ਕੈਨੇਡਾ ਚ ਹੈ ਗੈਸ ਸਸਤੀ ਹੈ ਮੇਰੇ ਚਲੇ ਪੜਿਆ ਤੂੰ ਮੇਰੇ ਜਿਹੜਾ ਪੜਿਆ ਤੂੰ ਮੈਨੂੰ ਇੰਨੀ ਕੁ ਅੰਗਰੇਜ਼ੀ ਸੌਖੀ ਬੋਲੀ ਸੀ ਤੇਰਾ ਕਰਕੇ ਸ਼ੈਡੂ ਲੱਗਦਾ ਤਾਂ ਮਤਲਬ ਇਹੀ ਆ ਓਏ ਇਹਦਾ ਮਤਲਬ ਇਹੀ ਹੈ ਕੈਨੇਡਾ ਚ ਗੈਸ ਸਸਤੀ ਹੈ ਮੇਰੇ ਸਾਲਾ ਅੰਗਰੇਜ਼ੀ ਬੋਲ ਬੈਠਾ ਤੈਨੂੰ ਐ ਵੀ ਅੰਗਰੇਜ਼ੀ ਆਉਂਦੀ ਨਹੀਂ ਓਏ ਆਉਂਦੀ ਐ ਤਾਂ ਮੈਨੂੰ ਪਤਾ ਐ ਤੇ ਮਾੜੀ ਮੋਟੀ ਆਉਂਦੀ ਐ ਸ਼ੈਫ ਸ਼ਦਰੀ ਬੋਲੀ ਐ ਵੇ ਓ ਓ ਜੀਜਾ ਜੀ ਓ ਆਜਾ ਆਜਾ ਖਾਲੋ ਸਮਾਨ ਰੱਖਦਾ ਤੁਹਾਡੇ ਵਾਸਤੇ ਲੈ ਆ ਚੀਤਾ ਫੜ ਆ ਜਾ ਓਏ ਕਹਿ ਜਾ ਓ ਚੀਕੂ ਲੈ ਆਂਗ ਨਾ ਓ ਚੀਤਾ ਫੜ ਲੈ ਆਇਆ ਹੁਣੇ ਓਏ ਇਹ ਹੋਇਆ ਜੀਜਾ ਜੀ ਮੈਂ ਆਰਡਰ ਕਰੇ ਹੋਏ ਨੇ ਆਉਂਗੇ
ਸੀਤਾ ਫਲ ਕਿੱਥੇ ਆ? ਲੈ ਬੈਠ ਜੀ ਜੀ ਬੈਠ ਜਾ। ਓ ਬੈਨੇ ਸੀਤਾ ਫਲ ਤਾਂ ਦੀਂਦੇ ਨਹੀਂ ਕਿਤੇ। ਓ ਜੀ ਜੀ ਮੈਂ ਸੀਤਾ ਫਲ ਤਾਂ ਮੈਂ ਕੋਈ मेरी गल सुन ला टप्पड़ दिया जे मुड़के आ गल कहती ना नासां च दे दूंगा है। कोई नहीं नहीं कहंदा कोई गल नहीं मैं हुण गटर ते इंजन लाऊं तेरे ते बेफिक्र इत्थे रह मैं मेरे थपड़ा मारे मारता जे नहीं दसदा है जी बड़ी गल दी है या छोटी लड़ाई पै जांदी है। गल सुन राजा जेड़ा हुंदा बचके अर्ली सीट ते बैंदा हुंदा आहो मेरे छले दे आ जा काम भी कराई जांदियां पहले नंबर ते बैठे पहले नंबर ते जीजा जी पीड़ा इन मक्खियां लगी जांदियां ने ओ इनू आता ओए जिन्ना चेहरे दे च मक्खियां ना डिगण इनू मेरा छला है ते गरीब दे आम खा के मच्छी ते दंदी मक्खी ते दंदी वड़ दे ओहो ये होए रे देख मेरा सारा जीजा जी लड्डू ओए आ की लेंदा ये कोक है जीजा जी कोक है ओ लाल बत्ता पीना हुंदा मैं ओहो ओए ये है लाल बत्ता पींदा मैं खट्टा पीना हुंदा ओ जीजा जी नहीं नहीं खट्टा बत्ता ले ਕਟਾ ਵੱਟਾ ਲਿਆ ਜੀ ਜਾਂ ਨਹੀਂ ਚਲੋ ਫਿਰ ਮੈਂ ਲਿਆ ਕਰਾਂ ਤੁਸੀਂ ਗੁੱਛਾ ਨਾ ਕਰਿਆ ਕਰੋ ਮੈਂ ਫਿਰ ਓਹੋ ਜੀ ਤਾਂ ਫੁੱਦੂ ਆਏ ਅਸੀਂ ਤਾਂ ਫੁੱਦੂ ਆਏ ਓ ਜੀ ਜਾਂ ਜੀ ਅਰੂ ਮੇਰੇ ਛੜੇ ਫੁੱਦੂ ਸਮਝੀ ਜਾਂਦੇ ਐ ਹੈ ਅਸੀਂ ਘਰੇ ਟਮਾਟੇ ਤੋਂ ਬਿਨਾਂ ਰੋਟੀ ਨਹੀਂ ਖਾਂਦੇ ਮੇਰੇ ਇੱਥੇ ਵਾਲੇ ਨਾ ਹੋਣ। ਹਾਂਜੀ ਮਿੱਤਰ ਪੈਰੋ ਜਿਹੜਾ ਜਿਹੜਾ ਸੀਨ ਵਧੀਆ ਲੱਗਿਆ ਨਾ ਇਸ ਵੀਡੀਓ ਦਾ ਕਮੈਂਟ ਜ਼ਰੂਰ ਕਰਿਓ ਜ਼ਰੂਰ ਕਰਿਓ ਤੇ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ।